ਸਤਿਸ਼੍ਰੀਕਾਲ ਤੁਸੀਂ ਅਗਰੋ ਫੈਕਟ ਨਿਊਜ਼ ਰੁਕ ਕਰਦੇ ਆ ਵੱਡੀ ਖਬਰ ਦੇ ਵੱਲ ਸੋ ਤੁਹਾਨੂੰ ਦੱਸਦੇ ਆ ਕਿ ਲੁਧਿਆਣਾ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੀ ਲਾਸ਼ ਬਰਾਮਦ ਹੋਈ ਹੈ ਸਿਰ ਦੇ ਵਿੱਚ ਗੋਲੀ ਲੱਗੀ ਹੋਈ ਹੈ ਹਾਲਾਂਕਿ ਮਾਮਲੇ ਨੂੰ ਲੈ ਕੇ ਭੇਦ ਬੜੇ ਹੋਏ ਨੇ ਕਿ ਆਖਰ ਗੋਲੀ ਲੱਗਣ ਦਾ ਕਾਰਨ ਕੀ ਹੈ ਇਹ ਆਤਮ ਹੱਤਿਆ ਹੈ ਜਾਂ ਫਿਰ ਇੱਥੇ ਕਤਲ ਕੀਤਾ ਗਿਆ ਹੈ ਸੋ ਕਈ ਸਵਾਲੀਆ ਚਿੰਨੇ ਪਰ ਫਿਲਹਾਲ ਮੌਕੇ ਤੋਂ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਸੋ ਲੁਧਿਆਣਾ ਤੋਂ ਇੱਕ ਖਬਰ ਸਾਹਮਣੇ ਆਈ ਹੈ ਜਿੱਥੇ ਪੁਲਿਸ ਮੁਲਾਜ਼ਮ ਦੀ ਗੋਲੀ ਲੱਗਣ ਦੇ ਨਾਲ ਮੌਤ ਹੋਈ ਹੈ ਮਾਮਲਾ ਲੁਧਿਆਣਾ ਦੇ ਕ੍ਰਿਸ਼ਨਾ ਨਗਰ ਦਾ ਹੈ ਸੋ ਮਨਪ੍ਰੀਤ ਸਿੰਘ ਜਿਸ ਦਾ ਨਾਮ ਦੱਸਿਆ ਜਾ ਰਿਹਾ ਹੈ ਪੁਲਿਸ ਮੁਲਾਜ਼ਮ ਦਾ ਨਾਮ ਮਨਪ੍ਰੀਤ ਸਿੰਘ ਹੈ ਜੋ ਕਿ 2016 ਦੇ ਵਿੱਚ ਭਰਤੀ ਹੋਇਆ ਸੀ ਅਤੇ ਮੋਗਾ ਦਾ ਰਹਿਣ ਵਾਲਾ ਸੀ ਉਹ ਲੁਧਿਆਣਾ ਦੇ ਕ੍ਰਿਸ਼ਨਾ ਨਗਰ ਦੇ ਵਿੱਚ ਇੱਕ ਪੀਜੀ ਦੇ ਵਿੱਚ ਰਹਿੰਦਾ ਸੀ ਅਤੇ ਪੁਲਿਸ ਲਾਈਨ ਦੇ ਵਿੱਚ ਤਾਇਨਾਤ ਵੀ ਸੀ ਮਾਮਲਾ ਸ਼ੱਕੀ ਹੈ ਗੋਲੀ ਕਿਉਂ ਚਲਾਈ ਗਈ ਹੈ ਕਿਵੇਂ ਚਲਾਈ ਗਈ ਹੈ ਗੋਲੀ ਕੀ ਉਸਨੇ ਖੁਦ ਨੂੰ ਗੋਲੀ ਮਾਰੀ ਹੈ ਜਾਂ ਫਿਰ ਕਿਸੇ ਹੋਰ ਨੇ ਕਤਲ ਕੀਤਾ ਹੈ ਇਹ ਅਜੇ ਵੀ ਜੋ ਕਿਤੇ ਕਿਤੇ ਰਹੱਸ ਬਣੇ ਹੋਏ ਨੇ ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਗੋਲੀ ਮ੍ਰਿਤਕ ਦੇ ਮੱਥੇ ਦੇ ਵਿੱਚ ਲੱਗੀ ਹੋਈ ਹੈ ਪਰ ਅਜੇ ਤੱਕ ਕਿਸੇ ਅਧਿਕਾਰੀ ਨੇ ਇਸ ਦੀ ਅਧਿਕਾਰਿਤ ਪੁਸ਼ਟੀ ਨਹੀਂ ਕੀਤੀ ਹੈ ਫਿਲਹਾਲ ਪੁਲਿਸ ਨੇ ਮਨਪ੍ਰੀਤ ਦੀ ਲਾਸ਼ ਨੂੰ ਸਿਵਲ ਹਸਪਤਾਲ ਦੇ ਮੁਰਦਾ ਘਰ ਦੇ ਵਿੱਚ ਰਖਵਾਇਆ ਹੈ ਅਤੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੂੰ ਇਸ ਦੀ ਸੂਚਨਾ ਦੇ ਦਿੱਤੀ ਹੈ ਸੋ ਪੂਰੇ ਮਾਮਲੇ ਦੀ ਜਾਣਕਾਰੀ ਪਰਿਵਾਰ ਨੂੰ ਦਿੱਤੀ ਗਈ ਹੈ ਪਰ ਫਿਲਹਾਲ ਕਈ ਭੇਦ ਬਣੇ ਹੋਏ ਨੇ ਆਖਿਰ ਪੁਲਿਸ ਮੁਲਾਜ਼ਮ ਦੀ ਮੌਤ ਕਿਵੇਂ ਹੋਈ ਮੱਥੇ ਦੇ ਵਿੱਚ ਗੋਲੀ ਕਿਵੇਂ ਲੱਗੀ ਕਿਸਨੇ ਇਹ ਕਤਲ ਕੀਤਾ ਹੈ ਵੱਡੇ ਸਵਾਲੀਏ ਚਿੰਨੇ ਹਾਲਾਂਕਿ ਇਸ ਨੂੰ ਲੈ ਕੇ ਪੁਲਿਸ ਹਾਲੇ ਚੁੱਪ ਹੈ ਪੁਲਿਸ ਕੁਝ ਕਹਿਣਾ ਨਹੀਂ ਚਾਹੁੰਦੀ ਪਰ ਫਿਲਹਾਲ ਲੁਧਿਆਣਾ ਤੋਂ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਪੁਲਿਸ ਮੁਲਾਜ਼ਮ ਤੇ ਗੋਲੀ ਲੱਗੀ ਹੈ ਸੋ 2016 ਦੇ ਵਿੱਚ ਮਨਪ੍ਰੀਤ ਪੁਲਿਸ ਦੇ ਵਿੱਚ ਜੋ ਭਰਤੀ ਹੋਇਆ ਸੀ ਅਤੇ ਮੋਗਾ ਦਾ ਰਹਿਣ ਵਾਲਾ ਸੀ ਫਿਲਹਾਲ ਲੁਧਿਆਣਾ ਦੇ ਕ੍ਰਿਸ਼ਨਾ ਨਗਰ ਦੇ ਵਿੱਚ ਇੱਕ ਪੀਜੀ ਦੇ ਵਿੱਚ ਜੋ ਮਨਪ੍ਰੀਤ ਸਿੰਘ ਹੈ ਰਹਿ ਰਿਹਾ ਸੀ ਪਰ ਕਿਵੇਂ ਇਸ ਪੁਲਿਸ ਮੁਲਾਜ਼ਮ ਦੀ ਮੌਤ ਹੋਈ ਹੈ ਸੋ ਹਲੇ ਵੀ ਵੱਡੇ ਭੇਦ ਨੇ ਵੀਰੇ ਵੈਪਨ ਸਾਫ਼ ਕਰਦੇ ਆਪਣੇ ਕਮਰੇ 'ਚ ਆਇਆ ਜੀ ਠੀਕ ਹੈ ਜੀ ਕ੍ਰਿਸ਼ਨਾ ਨਗਰ ਰਹਿੰਦਾ ਕੁਮਾਰ ਮੰਡੀ ਕਿਰਾਏ 'ਤੇ ਰਹਿੰਦੇ ਸੀ ਉੱਥੇ ਕਿਤੇ ਦੁਪਹਿਰੇ ਆਇਆ ਰੈਸਟ ਕਰਨ ਉਹ ਕਿਤੇ ਵੈਪਨ ਸਾਫ਼ ਕਰਦਿਆਂ ਅਚਾਨਕ ਗੋਲੀ ਚੱਲ ਗਈ ਅਤੇ ਉਮਰ ਕਿੰਨੀ ਕਹਿ ਦੀ ਜੀ ਉਮਰ ਕਰੀਬ 34 ਸਾਲ ਅਤੇ ਡਿਊਟੀ ਕਿੱਥੇ ਦੇ ਰਹੇ ਜੀ ਡਿਊਟੀ ਹੈ ਜੀ ਕਿਊ ਆਰਟੀ ਜਾਂ ਪੁਲਿਸ ਲਾਈਨ 'ਚ ਪੁਲਿਸ ਲਾਈਨ ਹਾਂਜੀ ਅਤੇ ਮਾਮਲਾ ਕਿਹੜੇ ਥਾਣੇ ਦਾ ਜੀ ਮਾਮਲਾ DPS ਡਿਵੀਜ਼ਨ ਨੰਬਰ 8 ਅਤੇ ਕਿਹਾ ਜਾ ਰਿਹਾ ਛੁੱਟੀ ਨੂੰ ਲੈ ਕੇ ਇਹਨਾਂ ਨੇ ਗੋਲੀ ਵਗੈਰਾ ਬਿਲਕੁਲ ਜੀ ਇਹੋ ਜਿਹਾ ਸਾਡੇ ਕੋਲ ਕੋਈ ਨਹੀਂ ਮਸਲਾ ਆਇਆ ਜੀ ਇਸ ਗੱਲ ਦਾ ਕੋਈ ਨਾ ਸਾਨੂੰ ਕਿਸੇ ਨੇ ਦੱਸਿਆ ਜੀ ਨਾ ਇਹੋ ਜਿਹੀ ਕੋਈ ਗੱਲ ਸਾਹਮਣੇ ਆਈ ਉਮਰ ਕਿੰਨੀ ਹੈ ਜੀ ਉਮਰ ਕਰੀਬ 34 ਸਾਲ ਕੀ ਨਾਮ ਕੀ ਹੈ ਨਾਂ ਜੀ ਹੈਗਾ ਜੀ ਇਹਦਾ ਮਨਪ੍ਰੀਤ ਸਿੰਘ ਸਨ ਆਫ ਬੂਟਾ ਸਿੰਘ ਕਿੱਥੇ ਦੇ ਰਹਿਣ ਵਾਲੇ ਸੀ ਨਿਹਾਲ ਸਿੰਘ ਵਾਲਾ ਮੋਗਾ ਜੀ ਮੋਗਾ ਹਾਂਜੀ ਅਤੇ ਕੋਈ ਇਹ ਪਤਾ ਲੱਗਿਆ ਕੀ ਮਾਮਲਾ ਕੀ ਹੋਇਆ ਕੀ ਗੱਲਬਾਤ ਕੀ ਹੋਈ ਕੋਈ ਗੱਲਬਾਤ ਦਾ ਕੋਈ ਸਾਨੂੰ ਪਤਾ ਨਹੀਂ ਲੱਗਾ ਜੀ ਕੀ ਕਰ ਰਹੀ ਸੀ ਭਰਤੀ ਕਦੋਂ ਦੀ ਸੀ ਇਹਦੀ ਭਰਤੀ 2016 ਦੀ 2016 ਹਾਂਜੀ ਠੀਕ ਹੈ ਜੀ ਓਕੇ ਸਤਿ ਸ਼੍ਰੀ ਅਕਾਲ ਤੁਸੀਂ ਅਗਰੋ ਫੈਕਟ ਨਿਊਜ਼ ਤੋਂ ਰੁਕ ਕਰਦੇ ਆ ਵੱਡੀ ਖਬਰ ਦੇ ਵੱਲ ਸੋ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੀ ਲਾਸ਼ ਬਰਾਮਦ ਹੋਈ ਹੈ ਸਿਰ ਦੇ ਵਿੱਚ ਗੋਲੀ ਲੱਗੀ ਹੋਈ ਹੈ ਹਾਲਾਂਕਿ ਮਾਮਲੇ ਨੂੰ ਲੈ ਕੇ ਭੇਦ ਬੜੇ ਹੋਏ ਨੇ ਕਿ ਆਖਿਰ ਗੋਲੀ ਲੱਗਣ ਦਾ ਕਾਰਨ ਕੀ ਹੈ ਇਹ ਆਤਮ ਹੱਤਿਆ ਹੈ ਜਾਂ ਫਿਰ ਇੱਥੇ ਕਤਲ ਕੀਤਾ ਗਿਆ ਹੈ ਸੋ ਕਈ ਸਵਾਲੀਆ ਚਿੰਨੇ ਪਰ ਫਿਲਹਾਲ ਮੌਕੇ ਤੋਂ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਸੋ ਲੁਧਿਆਣਾ ਤੋਂ ਇੱਕ ਖਬਰ ਸਾਹਮਣੇ ਆਈ ਹੈ ਜਿੱਥੇ ਪੁਲਿਸ ਮੁਲਾਜ਼ਮ ਦੀ ਗੋਲੀ ਲੱਗਣ ਦੇ ਨਾਲ ਮੌਤ ਹੋਈ ਹੈ ਮਾਮਲਾ ਲੁਧਿਆਣਾ ਦੇ ਕ੍ਰਿਸ਼ਨਾ ਨਗਰ ਦਾ ਹੈ ਸੋ ਮਨਪ੍ਰੀਤ ਸਿੰਘ ਜਿਸ ਦਾ ਨਾਮ ਦੱਸਿਆ ਜਾ ਰਿਹਾ ਪੁਲਿਸ ਮੁਲਾਜ਼ਮ ਦਾ ਨਾਮ ਮਨਪ੍ਰੀਤ ਸਿੰਘ ਹੈ ਜੋ ਕਿ 2016 ਦੇ ਵਿੱਚ ਭਰਤੀ ਹੋਇਆ ਸੀ ਅਤੇ ਮੋਗਾ ਦਾ ਰਹਿਣ ਵਾਲਾ ਸੀ ਉਹ ਲੁਧਿਆਣਾ ਦੇ ਕ੍ਰਿਸ਼ਨਾ ਨਗਰ ਦੇ ਵਿੱਚ ਇੱਕ ਪੀਜੀ ਦੇ ਵਿੱਚ ਰਹਿੰਦਾ ਸੀ ਅਤੇ ਪੁਲਿਸ ਲਾਈਨ ਦੇ ਵਿੱਚ ਤਾਇਨਾਤ ਵੀ ਸੀ ਮਾਮਲਾ ਸ਼ੱਕੀ ਹੈ ਗੋਲੀ ਕਿਉਂ ਚਲਾਈ ਗਈ ਹੈ ਕਿਵੇਂ ਚਲਾਈ ਗਈ ਹੈ ਗੋਲੀ ਕੀ ਉਸਨੇ ਖੁਦ ਨੂੰ ਗੋਲੀ ਮਾਰੀ ਹੈ ਜਾਂ ਫਿਰ ਕਿਸੇ ਹੋਰ ਨੇ ਕਤਲ ਕੀਤਾ ਹੈ ਇਹ ਅਜੇ ਵੀ ਜੋ ਕਿਤੇ ਕਿਤੇ ਰਹੱਸ ਬਣੇ ਹੋਏ ਨੇ ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਗੋਲੀ ਮ੍ਰਿਤਕ ਦੇ ਮੱਥੇ ਦੇ ਵਿੱਚ ਲੱਗੀ ਹੋਈ ਹੈ ਪਰ ਅਜੇ ਤੱਕ ਕਿਸੇ ਅਧਿਕਾਰੀ ਨੇ ਇਸ ਦੀ ਅਧਿਕਾਰਿਤ ਪੁਸ਼ਟੀ ਨਹੀਂ ਕੀਤੀ ਹੈ ਫਿਲਹਾਲ ਪੁਲਿਸ ਨੇ ਮਨਪ੍ਰੀਤ ਦੀ ਲਾਸ਼ ਨੂੰ ਸਿਵਲ ਹਸਪਤਾਲ ਦੇ ਮੁਰਦਾ ਘਰ ਦੇ ਵਿੱਚ ਰਖਵਾਇਆ ਹੈ ਅਤੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੂੰ ਇਸ ਦੀ ਸੂਚਨਾ ਦੇ ਦਿੱਤੀ ਹੈ ਸੋ ਪੂਰੇ ਮਾਮਲੇ ਦੀ ਜਾਣਕਾਰੀ ਪਰਿਵਾਰ ਨੂੰ ਦਿੱਤੀ ਗਈ ਹੈ ਪਰ ਫਿਲਹਾਲ ਕਈ ਭੇਦ ਬਣੇ ਹੋਏ ਨੇ ਆਖਿਰ ਪੁਲਿਸ ਮੁਲਾਜ਼ਮ ਦੀ ਮੌਤ ਕਿਵੇਂ ਹੋਈ ਮੱਥੇ ਦੇ ਵਿੱਚ ਗੋਲੀ ਕਿਵੇਂ ਲੱਗੀ ਕਿਸਨੇ ਇਹ ਕਤਲ ਕੀਤਾ ਹੈ ਵੱਡੇ ਸਵਾਲੀਆ ਚਿੰਨੇ ਹਾਲਾਂਕਿ ਇਸ ਨੂੰ ਲੈ ਕੇ ਪੁਲਿਸ ਹਾਲੇ ਚੁੱਪ ਹੈ ਪੁਲਿਸ ਕੁਝ ਕਹਿਣਾ ਨਹੀਂ ਚਾਹੁੰਦੀ ਪਰ ਫਿਲਹਾਲ ਲੁਧਿਆਣਾ ਤੋਂ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਪੁਲਿਸ ਮੁਲਾਜ਼ਮ ਤੇ ਗੋਲੀ ਲੱਗੀ ਹੈ ਸੋ 2016 ਦੇ ਵਿੱਚ ਮਨਪ੍ਰੀਤ ਪੁਲਿਸ ਦੇ ਵਿੱਚ ਜੋ ਭਰਤੀ ਹੋਇਆ ਸੀ ਅਤੇ ਮੋਗਾ ਦਾ ਰਹਿਣ ਵਾਲਾ ਸੀ ਫਿਲਹਾਲ ਲੁਧਿਆਣਾ ਦੇ ਕ੍ਰਿਸ਼ਨਾ ਨਗਰ ਦੇ ਵਿੱਚ ਇੱਕ ਪੀਜੀ ਦੇ ਵਿੱਚ ਜੋ ਮਨਪ੍ਰੀਤ ਸਿੰਘ ਹੈ ਰਹਿ ਰਿਹਾ ਸੀ ਪਰ ਕਿਵੇਂ ਇਸ ਪੁਲਿਸ ਮੁਲਾਜ਼ਮ ਦੀ ਮੌਤ ਹੋਈ ਹੈ ਸੋ ਹਲੇ ਵੀ ਵੱਡੇ ਭੇਦ ਨੇ ਵੀਰੇ ਵੈਪਨ ਸਾਫ਼ ਕਰਦੇ ਆਪਣੇ ਕਮਰੇ 'ਚ ਆਇਆ ਜੀ ਠੀਕ ਹੈ ਜੀ ਕ੍ਰਿਸ਼ਨਾ ਨਗਰ ਰਹਿੰਦਾ ਕੁਮਾਰ ਮੰਡੀ
ਕਿਰਾਏ 'ਤੇ ਰਹਿੰਦੇ ਸੀ ਉੱਥੇ ਕਿਤੇ ਦੁਪਹਿਰੇ ਆਇਆ ਰੈਸਟ ਕਰਨ ਉਹ ਕਿਤੇ ਵੈਪਨ ਸਾਫ਼ ਕਰਦਿਆਂ ਅਚਾਨਕ ਗੋਲੀ ਚੱਲ ਗਈ ਅਤੇ ਉਮਰ ਕਿੰਨੀ ਕਹਿ ਦੀ ਜੀ ਉਮਰ ਕਰੀਬ 34 ਸਾਲ ਅਤੇ ਡਿਊਟੀ ਕਿੱਥੇ ਦੇ ਰਹੇ ਜੀ ਡਿਊਟੀ ਇਹਦੀ ਕਿਊ ਆਰ ਟੀ ਜਾਂ ਪੁਲਿਸ ਲਾਈਨ 'ਚ ਪੁਲਿਸ ਲਾਈਨ ਹਾਂਜੀ ਅਤੇ ਮਾਮਲਾ ਕਿਹੜੇ ਥਾਣੇ ਦਾ ਜੀ ਮਾਮਲਾ DPS ਡਿਵੀਜ਼ਨ ਨੰਬਰ 8 ਅਤੇ ਕਿਹਾ ਜਾ ਰਿਹਾ ਛੁੱਟੀ ਨੂੰ ਲੈ ਕੇ ਇਹਨਾਂ ਨੇ ਗੋਲੀ ਬਿਲਕੁਲ ਜੀ ਇਹੋ ਜਿਹਾ ਸਾਡੇ ਕੋਲ ਕੋਈ ਨਹੀਂ ਮਸਲਾ ਆਇਆ ਜੀ ਇਸ ਗੱਲ ਦਾ ਕੋਈ ਨਾ ਸਾਨੂੰ ਕਿਸੇ ਨੇ ਦੱਸਿਆ ਜੀ ਨਾ ਇਹੋ ਜਿਹੀ ਕੋਈ ਗੱਲ ਸਾਹਮਣੇ ਆਈ ਉਮਰ ਕਿੰਨੀ ਹੈ ਜੀ ਉਮਰ ਕਰੀਬ 34 ਸਾਲ ਕੀ ਨਾਮ ਕੀ ਹੈ ਨਾਂ ਜੀ ਹੈਗਾ ਜੀ ਇਹਦਾ ਮਨਪ੍ਰੀਤ ਸਿੰਘ ਸਨ ਆਫ ਬੂਟਾ ਸਿੰਘ ਕਿੱਥੇ ਦੇ ਰਹਿਣ ਵਾਲੇ ਸੀ ਨਿਹਾਲ ਸਿੰਘ ਵਾਲਾ ਮੋਗਾ ਜੀ ਮੋਗਾ ਹਾਂਜੀ ਅਤੇ ਕੋਈ ਇਹ ਪਤਾ ਲੱਗਿਆ ਕਿ ਮਾਮਲਾ ਕੀ ਹੋਇਆ ਕੀ ਗੱਲਬਾਤ ਕੀ ਹੋਈ ਕੋਈ ਗੱਲਬਾਤ ਦਾ ਕੋਈ ਸਾਨੂੰ ਪਤਾ ਨਹੀਂ ਲੱਗਾ ਜੀ ਕੀ ਕਰ ਰਹੀ ਸੀ ਭਰਤੀ ਕਦੋਂ ਦੀ ਸੀ ਇਹਦੀ ਭਰਤੀ 2016 ਦੀ 2016 ਹਾਂਜੀ ਠੀਕ ਹੈ ਜੀ ਓਕੇ